ਜੀ ਸਤਿ ਸ਼੍ਰੀ ਅਕਾਲ ਜੀ ਸਾਰੇ ਪੰਜਾਬ ਵਾਸੀਆਂ ਨੂੰ, ਚੈਨਲ ਪੰਜਾਬ ਵੈਦਰ 'ਤੇ ਤੁਹਾਡਾ ਸਭ ਦਾ ਬਹੁਤ ਜ਼ਿਆਦਾ ਸਵਾਗਤ ਹੈ। ਸੋ ਅੱਜ ਦੀ ਇਸ ਵੀਡੀਓ ਵਿੱਚ ਮੌਸਮ ਦੀ ਗੱਲ ਕਰਾਂਗੇ 16 ਤੋਂ ਲੈ ਕੇ 20 ਫਰਵਰੀ ਤੱਕ, ਵੀ ਇਹਨਾਂ 4-5 ਦਿਨਾਂ ਦੌਰਾਨ ਪੰਜਾਬ ਦੇ ਮੌਸਮ ਵਿੱਚ ਕੀ ਹਲਚਲ ਆਉਣ ਵਾਲੀ ਹੈ, ਅਤੇ ਇਹਨਾਂ ਦਿਨਾਂ ਵਿੱਚ ਉਮੀਦ ਪੰਜਾਬ ਦੇ ਵਿੱਚ ਲਾਸਟ ਵਿੱਚ ਆ ਕੇ 1-2 ਸਥਾਨ ਜਿਹੜੀ ਵਰਖਾ ਹੋਣ ਦੇ ਵੀ ਸਾਰ ਬਣ ਰਹੇ ਨੇ, ਉਹ ਵੀ ਆਪਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਸੋ ਸ਼ੁਰੂਆਤ ਕਰਦੇ ਹਾਂ ਆਪਾਂ ਪਹਿਲਾਂ 16 ਫਰਵਰੀ ਤੋਂ। 16 ਫਰਵਰੀ ਨੂੰ ਪੰਜਾਬ ਦੇ ਜਿਹੜੇ ਕੁਝ ਕੁ ਇਲਾਕਿਆਂ ਵਿੱਚ ਜਿਹੜੀ ਬਰਸਾਤ ਹੋਣ ਦੇ ਆਸਾਰ ਬਿਲਕੁਲ ਨਹੀਂ ਹੋਣਗੇ, ਹਲਕੀ ਟੁੱਟਵੀਂ ਜਿਹੜੀ ਬੱਦਲਬਾਜੀ ਆ ਉਹ ਪੰਜਾਬ ਦੇ ਇਲਾਕਿਆਂ ਵਿੱਚ ਦੇਖਣ ਨੂੰ ਮਿਲ ਸਕਦੀ ਹੈ। ਅਤੇ 16 ਅਤੇ 17 ਫਰਵਰੀ ਜਿਹੜਾ ਮੌਸਮ ਹੈ ਲਗਭਗ ਪੰਜਾਬ ਦੇ ਇਲਾਕਿਆਂ ਵਿੱਚ ਜ਼ਿਆਦਾਤਰ ਸਾਫ਼ ਰਹੇਗਾ, ਅਤੇ ਉਸ ਤੋਂ ਬਾਅਦ 18 ਫਰਵਰੀ ਨੂੰ ਜਿਹੜੀ ਬੱਦਲਬਾਈ ਆ ਹਲਕੇ ਤੋਂ ਲੈ ਕੇ ਦਰਮਿਆਨੇ ਰੂਪ ਦੀ ਟੁੱਟਵੀਂ ਬੱਦਲਬਾਈ ਪੰਜਾਬ ਦੇ ਕਈ ਇਲਾਕਿਆਂ ਵਿੱਚ ਦੇਖਣ ਨੂੰ ਮਿਲੇਗੀ, ਅਤੇ ਜਿਸ ਦੇ ਕਾਰਨ ਜਿਹੜੀ ਧੁੱਪ ਵਿੱਚ ਥੋੜ੍ਹੀ ਜਿਹੀ ਕਮੀ ਦੇਖਣ ਨੂੰ ਮਿਲ ਸਕਦੀ ਹੈ ਕਈ ਇਲਾਕਿਆਂ ਵਿੱਚ, ਪਰ ਮੀਂਹ ਦੇ ਅਸਾਰ 18 ਫਰਵਰੀ ਨੂੰ ਵੀ ਬਿਲਕੁਲ ਨਹੀਂ ਹੋਣਗੇ। ਅਤੇ ਉਸ ਤੋਂ ਬਾਅਦ ਜਿਹੜੀ ਮੌਸਮ ਵਿੱਚ ਹਲਚਲ ਆਉਣੀ ਹੈ ਉਹ ਆਵੇਗੀ 19 ਫਰਵਰੀ ਤੋਂ। 19 ਫਰਵਰੀ ਤੋਂ ਜਿਹੜੀ ਬੱਦਲਬਾਈ ਹੈ ਕੁਝ ਇਲਾਕਿਆਂ ਵਿੱਚ ਸੰਘਣੇ ਰੂਪ ਵਿੱਚ ਦੇਖਣ ਨੂੰ ਮਿਲ ਸਕਦੀ ਹੈ, ਅਤੇ ਹਵਾਵਾਂ ਦੀ ਗਤੀ ਹੈ ਜਿਹੜੀ ਉਹ ਪੱਛਮ ਤੋਂ ਬਦਲ ਕੇ ਪੂਰਬੀ ਦਿਸ਼ਾ ਦੀ ਹੋ ਜਾਵੇਗੀ। ਪੂਰਬੀ ਦਿਸ਼ਾ ਦੀ ਤਾਂ ਹੋਵੇਗੀ ਕਿਉਂਕਿ ਜਿਹੜਾ ਪੱਛਮੀ ਸਿਸਟਮ ਆ ਸਰਗਰਮ ਰੂਪ ਵਿੱਚ ਪਹਾੜੀ ਇਲਾਕਿਆਂ ਵਿੱਚ ਪਹੁੰਚ ਜਾਵੇਗਾ, ਅਤੇ 20 ਤਰੀਕ ਨੂੰ ਪੰਜਾਬ ਦੇ ਜਿਹੜੇ ਇਲਾਕਿਆਂ ਵਿੱਚ 1-2 ਸਥਾਨਾਂ 'ਤੇ ਜਿਹੜੀ ਹਲਕੀ ਬਰਸਾਤ ਹੋਣ ਦੇ ਆਸਾਰ ਬਣ ਰਹੇ ਨੇ, 1-2 ਸਥਾਨਾਂ ਵਿੱਚ, ਜ਼ਿਆਦਾ ਨਹੀਂ ਹੋਣਗੇ, ਕੁਝ ਕੁ ਸਥਾਨਾਂ ਵਿੱਚ ਹਲਕੀ ਬਰਸਾਤ ਜਿਹੜੀ 20 ਫਰਵਰੀ ਨੂੰ ਦੇਖਣ ਨੂੰ ਮਿਲ ਸਕਦੀ ਹੈ। ਅਤੇ ਜਿਹੜੇ ਪੰਜਾਬ ਦੇ ਨਾਲ ਦੇ ਗਵਾਂਢੀ ਸੂਬੇ ਜਿਹੜੇ ਪਹਾੜੀ ਹਨ ਜਿਵੇਂ ਉੱਤਰਾਂਚਲ ਹੋ ਗਿਆ, ਉੱਤਰਾਖੰਡ ਅਤੇ ਜੰਮੂ ਦੇ ਕਈ ਭਾਗ, ਇਹਨਾਂ ਇਲਾਕਿਆਂ ਵਿੱਚ ਹੋ ਸਕਦਾ ਵੀ ਦਰਮਿਆਨੇ ਤੋਂ ਲੈ ਕੇ ਭਾਰੀ ਵਰਖਾ ਹੋ ਸਕਦੀ ਹੈ, ਅਤੇ ਚੰਗੀ ਬਰਫ਼ਬਾਰੀ ਵੀ ਇਹਨਾਂ ਇਲਾਕਿਆਂ ਵਿੱਚ ਦੇਖਣ ਨੂੰ ਮਿਲ ਸਕਦੀ ਹੈ। ਅਤੇ ਉਸ ਤੋਂ ਬਾਅਦ 20 ਫਰਵਰੀ ਤੱਕ ਜਿਹੜਾ ਮੌਸਮ ਪੰਜਾਬ ਵਿੱਚ ਬੱਦਲਬਾਈ ਨਾਲ 1-2 ਸਥਾਨਾਂ 'ਤੇ ਕਣੀਆਂ ਵਾਲਾ ਰਹਿ ਸਕਦਾ ਹੈ, ਅਤੇ 20 ਫਰਵਰੀ ਤੋਂ ਬਾਅਦ ਜਿਹੜਾ ਸਿਸਟਮ ਆ 1-2 ਦਿਨਾਂ ਤੱਕ ਜਾਰੀ ਰਹੇਗਾ, ਅਤੇ ਉਸ ਤੋਂ ਬਾਅਦ ਅੱਗੇ ਨਿਕਲਣਾ ਮੌਸਮ ਜਿਹੜਾ ਫਿਰ ਤੋਂ ਸਾਫ਼ ਹੋਣ ਦੀ ਉਮੀਦ ਹੈ। ਸੋ ਜੇ ਆਪਾਂ ਸੰਖੇਪ ਵਿੱਚ ਕਹੀਏ ਤਾਂ 16 ਤੋਂ ਲੈ ਕੇ 18 ਫਰਵਰੀ ਤੱਕ ਮੌਸਮ ਸਾਫ਼ ਰਹਿਣ ਦੀ ਉਮੀਦ ਹੈ, 19 ਫਰਵਰੀ ਜਿਹੜੀ ਬੱਦਲਬਾਈ ਆ ਹਲਕੇ ਰੂਪ ਵਿੱਚ ਰਹਿ ਸਕਦੀ ਹੈ, ਅਤੇ 20 ਫਰਵਰੀ ਨੂੰ ਦੁਪਹਿਰ ਤੋਂ ਬਾਅਦ ਹੋ ਸਕਦਾ ਵੀ ਪੰਜਾਬ ਦੇ ਜਿਹੜੇ ਸਰਹੱਦੀ ਇਲਾਕੇ ਹੋਣਗੇ ਅਤੇ ਤਰਾਈ ਇਲਾਕੇ ਪਹਾੜੀ ਇਲਾਕੇ ਨੇੜੇ ਪੈਂਦੇ, ਉਹਨਾਂ ਵਿੱਚ 1-2 ਸਥਾਨਾਂ ਜਿਹੜੀ ਹਲਕੀ ਬੱਦਲਬਾਈ ਨਾਲ ਇਹ ਟੁੱਟਵੀਂ ਬਰਸਾਤ ਆ ਕਣੀਆਂ ਦੇ ਰੂਪ ਵਿੱਚ ਦੇਖਣ ਨੂੰ ਮਿਲ ਸਕਦੀ ਹੈ। ਅਤੇ ਜੇਕਰ ਇਸ ਵਿੱਚ ਕੋਈ ਅਪਡੇਟ ਜਾਂ ਬਦਲਾਅ ਆਉਂਦਾ ਹੈ ਤਾਂ ਆਪਾਂ ਸਮੇਂ 'ਤੇ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ। ਉਦੋਂ ਤੱਕ ਮੌਸਮ ਦੀ ਲਗਾਤਾਰ ਜਾਣਕਾਰੀ ਨਾਲ ਬਣੇ ਰਹਿਣ ਲਈ ਚੈਨਲ ਪੰਜਾਬ ਵੈਦਰ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।